Hey guys, how are you? My name is Gagandeep Singh and welcome in the Punjabi Tutor. So guys, thanks a lot to support me. And ये वीडियो दे विच गाइस आपां गल करांगे अज के स्पीकिंग दे विच क्यों 5.5 बैंड आ रहे हैं. एंड गाइज एक इदां दी गल दसन जा रहा वा जो तुसी जे फॉलो करते हो तो गाइज आई एम सॉरी तुसी डेंजरस लाइन ते हो तुहाडे 5.5 बैंड स्कोर रह सकते हैं. आई एम सॉरी टू से बट गाइज अज मैं इहदे विच दसन जा रहा कि एक इदां दी हिडन चीज़ इदां दा सीक्रेट जो तुहाडी स्पीकिंग नू खराब कर सकदा. एंड जे तुसी चाहुंदे हो तुहाडे विच कोई स्टूडेंट 6.5 बैंड लैना स्पीकिंग ईवन के 7+ बैंड लैना जिंदी रिक्वायरमेंट आ 7778 ओके. सो गाइज ओ वीडियो च बने रहो. सो गाइज की हुंदा एक्चुअल दे विच मैं एक वीडियो पाई सीगी कोरियंस ते क्विजन ते जिहदे विच 90% स्टूडेंट नू ए चीज नहीं पता सी कि एक्चुअल दे विच कोरियंस ते क्विजन की हुंदी आ. डिस्क्रिप्शन च लिंक आ ओह देख लियो. रीडिंग ते पाई सी गाइज ट्रांसलेशन ते तुसी बहुत ज़्यादा एप्रीशिएट कीता मैनू ते मैनू कहा कि सर साडी इंप्रूवमेंट हो रही है मैनू खुशी है बहुत ज़्यादा. मैं लिसनिंग ते पाई सी द लूप स्ट्रैटेजी मैनू स्टूडेंट दे परसनल मैसेज आए वट्सएप ते कि सर सानू इन्ने दिन होए जे करदिआं नू एंड साडे एक्सट्रॉर्डनरी रिजल्ट आए आ साडे लिसनिंग दे विच. सो मैनू खुशी आ ये गल्लां दी. ते अज गाइज आपां गल करन जा रहे आ स्पीकिंग ते. सो गाइज स्पीकिंग दे विच की आ एक इदां दी चीज़ जो हिडन आ जो स्टूडेंट्स नू नहीं पता ते जिहदे करके गाइज बैंड घट रहे आ स्पैशली पंजाब दे स्टूडेंट्स ते. ओके देखो मेन गल इह आ कि जो तुहाडी प्रॉब्लम ते पहला आपां गल करिए कि सर क्यू कार्ड मेरे तो वधिया बन जांदा फॉलोअप दे सर मैं उत्थे डर गया जां ओ मैम दा सुभाअ नहीं चंगा सीगा ते सर फॉलोअप दे विच्चों मेरे सर आइडियाज़ नहीं जनरेट होंदे. तो गाइज मैं तुहानू इत्थे कुछ गल्लां क्लीयर करदा. वीडियो थोड़ी जी लंबी हो सकती है क्योंकि इहदे विच अज इदां दीआं गल्लां बाहर निकल के आउणीआं जो तुहानू गाइज अज तो पहला किते नहीं पता सी ते ना ही यूट्यूब ते कोई इदां दी वीडियो आ जिहदे विच गाइज इह गल्लां हैगीआं आई एम श्योर. ओके सो गाइज की आ मैं जे तुहानू कहां कि स्पीकिंग दे विच उन्होंने तुहानू कहा कि तुसी नैचुरल होने चाहिए हो जो तुहाडा सोर्स आ जो तुहाडा ट्रेनर आ जां जित्थों भी तुसी पढ़ रहे हो जां तुसी सैल्फ स्टडी कर रहे हो जां तुसी कोई इंटरनेट दी साइट नू फॉलो कर रहे हो जां यूट्यूब ते किसे ट्रेनर नू फॉलो कर रहे हो तुहाडा ट्रेनर तुहानू कह रहा है कि यू शुड बी नैचुरल एंड फ्लूएंट. बट गाइज मेन गल इत्थे आ ਤੁਹਾਨੂੰ ਪਤਾ ਲੱਗ ਗਿਆ ਕਿ ਤੁਹਾਨੂੰ ਨੈਚੁਰਲ ਹੋਣਾ ਚਾਹੀਦਾ ਤੁਹਾਨੂੰ ਫਲੂਐਂਟ ਹੋਣਾ ਚਾਹੀਦਾ. ਬਟ ਗਾਈਸ ਕੀ ਤੁਹਾਨੂੰ ਇਦਾਂ ਪਤਾ ਲੱਗ ਗਿਆ ਕਿ ਨੈਚੁਰਲ ਹੋਣਾ ਚਾਹੀਦਾ ਕਿਵੇਂ ਫਲੂਐਂਟ ਹੋਣਾ ਚਾਹੀਦਾ ਕਿਵੇਂ ਵੀ ਉਹਨਾਂ ਨੂੰ ਕਿੱਦਾਂ ਪਤਾ ਲੱਗਿਆ ਕਿ ਅਸੀਂ ਅਨਨੈਚੁਰਲ ਹਾਂ. ਅਸੀਂ ਤਾਂ ਕਿਊ ਕਾਰਡ ਬਹੁਤ ਵਧੀਆ ਬੋਲਿਆ ਸੀਗਾ ਸਾਡਾ ਤਾਂ ਸਕੋਰ ਫਿਰ 5.5 ਆ. ਸੋ ਗਾਈਸ ਇਹ ਚੀਜ਼ਾਂ ਦਾ ਮੈਂ ਤੁਹਾਨੂੰ ਦੱਸਾਂ ਮੈਨੂੰ ਥੋੜ੍ਹਾ ਜਿਹਾ ਇਹ ਚੀਜ਼ 'ਚ ਡੀਪ ਜਾਣਾ ਪੈਣਾ ਜਿਵੇਂ ਜਿਵੇਂ ਵੀਡੀਓ ਬਣੀ ਜਾਂਦੀ ਹੈ ਉਵੇਂ ਉਵੇਂ ਫੀਲਿੰਗਸ ਬਾਹਰ ਆਉਣਗੀਆਂ. ਸਪੋਰਟ ਕਰਿਓ ਵੀਡੀਓ ਨੂੰ ਸਕਿੱਪ ਨਾ ਕਰਿਓ. ਗਾਈਜ਼ ਮੈਂ ਜੇ ਤੁਹਾਨੂੰ ਇਹ ਗੱਲ ਕਹਾਂ ਕਿ ਤੁਹਾਡੇ ਇੰਟਰੋ ਅਤੇ ਫੋਲੋਅਪ ਇੰਟਰੋ ਐਂਡ ਫੋਲੋਅਪ ਐਂਡ ਗਾਈਜ਼ ਜੋ ਸੈਂਟਰ ਵਾਲਾ ਪਾਰਟ ਆ ਕਿਊ ਕਾਰਡ ਤੁਹਾਡੇ ਬੈਂਡ ਘਟਾਉਣ ਦੇ ਵਿੱਚ ਸਭ ਤੋਂ ਜ਼ਿਆਦਾ ਵੱਡਾ ਹੱਥ ਆ ਅੱਜ ਦੇ ਸਮੇਂ ਵਿੱਚ ਤੁਹਾਡੇ ਕਿਊ ਕਾਰਡ ਦਾ. ਅਤੇ ਕਿਉਂ ਆ ਉਹ ਇਹ ਚੀਜ਼ ਇਹ ਵੀਡੀਓ ਮੇਰੀ ਦੇਖਣ ਤੋਂ ਬਾਅਦ ਇਹਨੂੰ ਕਈ ਸਟੂਡੈਂਟ ਕੁਝ ਨੈਗੇਟਿਵ ਤਰੀਕੇ 'ਚ ਲੈ ਕੇ ਜਾਣਗੇ ਬਹੁਤ. ਮੇ ਬੀ ਤੁਸੀਂ ਆਪਦੇ ਪੜ੍ਹਨ ਦਾ ਵੇ ਚੇਂਜ ਕਰ ਦਿਓ ਟ੍ਰੈਂਡ ਚੇਂਜ ਕਰ ਦਿਓ. ਅਤੇ ਗਾਈਜ਼ ਉਹੀ ਇੱਕ ਚੀਜ਼ ਆ ਜਿਹਨੂੰ ਚੇਂਜ ਕਰਨ 'ਤੇ ਤੁਸੀਂ 6.5 ਨੂੰ ਹਿੱਟ ਕਰੋਗੇ ਸਪੀਕਿੰਗ ਦੇ ਵਿੱਚ 7 ਬੈਂਡ ਨੂੰ ਹਿੱਟ ਕਰੋਗੇ. ਕੀ ਹੁੰਦਾ ਗਾਈਜ਼ ਤੁਹਾਨੂੰ ਕਿਊ ਕਾਰਡ ਮਿਲੇ ਤੁਹਾਡੇ ਕੋਲ ਇੱਕ ਸਿਲੇਬਸ ਆ ਕਿਊ ਕਾਰਡ ਦਾ 70-75 ਪਰ ਜੋ ਹੈਗੇ ਆ ਕਿਊ ਕਾਰਡ ਉਹ ਤੁਹਾਡੇ ਕੋਲ ਹੈਗੇ ਆ. ਤੁਸੀਂ ਆਪਣੇ ਇੱਕ ਇੱਕ ਕਿਊ ਕਾਰਡ ਨੂੰ ਤਿਆਰ ਕਰ ਲਿਆ ਤੁਹਾਡੇ ਕੋਲ ਪਲੈਨਿੰਗਸ ਆ. ਤੁਸੀਂ ਆਪਣੇ ਟ੍ਰੇਨਰ ਨੂੰ ਉਹ 4-5 ਵਾਰ ਸੁਣਾ ਕੇ ਵੇਖ ਲਿਆ. ਤੁਸੀਂ ਉਹਨੂੰ ਘਰੇ 2 ਵਾਰ ਰਿਪੀਟ ਕਰ ਲਿਆ. 7 ਵਾਰ ਤੁਸੀਂ ਆਪਣਾ ਕਿਊ ਕਾਰਡ ਤਿਆਰ ਕਰ ਲਿਆ. ਹੁਣ ਤੁਹਾਡਾ ਫਾਈਨਲ ਦੇ ਵਿੱਚ ਪੇਪਰ ਆ. ਤੁਹਾਡੇ ਜੋ ਕਿਊ ਕਾਰਡ ਆ ਤੁਸੀਂ ਉੱਥੇ ਸੁਣਾਇਆ 7 ਬੈਂਡ ਨੂੰ ਹਿੱਟ ਕਰਨ ਵਾਲਾ ਉਹ ਕਿਊ ਕਾਰਡ ਆ. ਕਿਉਂ? ਕਿਉਂਕਿ ਤੁਸੀਂ ਜਿੱਥੋਂ ਵੀ ਉਹਨੂੰ ਗੈਟ ਕੀਤਾ ਵਾ ਉਹ ਬੰਦੇ ਦਾ ਜੋ ਥੋਟ ਆ ਉਹ ਬੰਦੇ ਨੇ ਜੋ ਕਿਊ ਕਾਰਡ ਬਣਾਇਆ ਉਹ ਟ੍ਰੇਨਰ ਨੇ ਜਦੋਂ ਉਹਨੂੰ ਯਾਨੀ ਕਿ ਡਿਜ਼ਾਇਨ ਕੀਤਾ ਉਹਦੇ ਵਿੱਚ ਕੰਪਲੈਕਸ ਸੈਂਟੈਂਸਿਸ ਸੀ ਉਹਦੇ ਵਿੱਚ ਕੰਪਾਊਂਡ ਸੈਂਟੈਂਸਿਸ ਸੀ ਉਹਦੇ ਵਿੱਚ ਜੋ ਯਾਨੀ ਕਿ ਲੈਕਸੀਕਲ ਰੀਸੋਰਸਿਸ ਸੀ ਉਹ ਬਹੁਤ ਵਧੀਆ ਸੀਗੇ. ਤੁਹਾਡੇ ਕੋਲ ਉਹ 7 ਬੈਂਡ ਦਾ ਕਿਊ ਕਾਰਡ ਆ. ਚਾਹੇ ਤੁਸੀਂ ਜੋ ਵੀ ਚੈਨਲ ਫੋਲੋ ਕਰ ਰਹੇ ਹੋ ਜਿੱਥੋਂ ਵੀ ਤੁਹਾਡਾ ਸੋਰਸ ਆ ਕੋਈ ਵੀ ਬੁੱਕ ਆ ਕਿਤੋਂ ਵੀ ਤਾਂ 7 ਬੈਂਡ ਦਾ ਕਿਊ ਕਾਰਡ ਗਾਈਜ਼ ਤੁਹਾਡੇ ਕੋਲ ਹੈਗਾ. ਜੋ ਤੁਹਾਡਾ ਕਿਊ ਕਾਰਡ ਆ ਉਹਦੇ 'ਤੇ ਸਾਰੇ ਪੈਰਾਮੀਟਰਸ ਉਹਨਾਂ ਦੇ ਲੱਗਦੇ ਆ. ਪੈਰਾਮੀਟਰ ਦਾ ਮਤਲਬ ਪਤਾ ਕੀ ਹੁੰਦਾ ਗਾਈਜ਼? ਡਿਸਕ੍ਰਿਪਟਰ ਜੋ ਉਹਨਾਂ ਦਾ ਸਪੀਕਿੰਗ ਬੈਂਡ ਡਿਸਕ੍ਰਿਪਟਰ ਜੋ ਦਿੱਤਾ ਵਾ
ਉਹਦੇ ਵਿੱਚੋਂ ਜੋ ਪੈਰਾਮੀਟਰ ਉਹ ਲਾਉਂਦੇ ਆ ਸਪੀਕਿੰਗ 'ਤੇ, ਜੇ ਪੈਰਾਮੀਟਰ ਨਹੀਂ ਪਤਾ ਤਾਂ ਮੈਂ ਦੱਸ ਦਿਓ, ਮੈਂ ਵੀਡੀਓ ਬਣਾ ਦੂੰਗਾ, ਤੁਹਾਡੇ ਉਹ ਕਿਊ ਕਾਰਡ 'ਤੇ ਸਾਰੇ ਪੈਰਾਮੀਟਰ ਲੱਗ ਗਏ। ਉਹ ਤੁਹਾਨੂੰ 6 ਅਤੇ 7 ਬੈਂਡ ਲਈ ਕਹਿ ਰਿਹਾ ਕਿ ਤੁਹਾਨੂੰ ਸੈਲਫ ਕਰੈਕਸ਼ਨ ਨਹੀਂ ਕਰਨੀ ਚਾਹੀਦੀ, ਤੁਸੀਂ ਆਪਦੇ ਕਿਊ ਕਾਰਡ 'ਤੇ ਸੈਲਫ ਕਰੈਕਸ਼ਨ ਨਹੀਂ ਕੀਤੀ ਕਿਉਂਕਿ ਤੁਸੀਂ ਉਹ ਕਿਊ ਕਾਰਡ ਨੂੰ 6 ਤੋਂ 7 ਵਾਰ ਕੀਤਾ। ਉਹ ਤੁਹਾਨੂੰ ਕਹਿ ਰਿਹਾ ਕਿ ਤੁਸੀਂ ਰੈਪੀਟੀਸ਼ਨ ਨਹੀਂ ਕਰਨੀ, ਤੁਸੀਂ ਨਹੀਂ ਕੀਤੀ। ਉਹ ਕਹਿ ਰਿਹਾ ਕਿ ਤੁਸੀਂ ਕੰਪਾਊਂਡ ਕੰਪਲੈਕਸ ਸੈਂਟੈਂਸ ਯੂਜ਼ ਕਰਨੇ ਆ, ਤੁਸੀਂ ਜਿੱਥੋਂ ਕਿਊ ਕਾਰਡ ਲਿਆ ਉਹਦੇ ਵਿੱਚ ਉਹ ਸਾਰਾ ਕੁਝ ਹੈਗਾ ਵਾ, ਲੈਕਸੀਕਲ ਰੀਸੋਰਸਸ ਵਧੀਆ ਲੈਵਲ ਦੇ ਹੋਣੇ ਚਾਹੀਦੇ ਆ, ਉਹਦੇ ਵਿੱਚ ਹੈਗੇ ਆ। ਤੁਸੀਂ ਆਪਣਾ ਕਿਊ ਕਾਰਡ ਗਾਈਜ਼ ਬਹੁਤ ਹਾਈ ਲੈਵਲ ਦਾ, ਬਿਨਾਂ ਰੁਕੇ, ਬਿਨਾਂ ਪੌਜ਼ ਲਏ, ਬਿਨਾਂ ਹੈਜ਼ੀਟੇਸ਼ਨ, ਆਈ ਕੰਟੈਕਟ ਨਾਲ ਤੁਸੀਂ ਉਹ ਕਿਊ ਕਾਰਡ ਉੱਤੇ ਸੁਣਾਇਆ। ਇਗਜ਼ਾਮਿਨਰ ਨੂੰ ਲੱਗਾ ਕਿ ਤੁਸੀਂ, ਤੁਹਾਡੀ ਸਕਿੱਲ ਬਹੁਤ ਵਧੀਆ, ਤੁਹਾਡੀ ਸਪੀਕਿੰਗ ਬਹੁਤ ਵਧੀਆ। ਅਤੇ ਗਾਈਜ਼ ਜਦੋਂ ਹੀ ਤੁਸੀਂ ਫੋਲੋ ਅਪ ਦੇ ਵਿੱਚ ਜੰਪ ਕੀਤੇ ਤਾਂ ਗਾਈਜ਼ ਤੁਹਾਡਾ ਉਹ ਸਾਰਾ ਕੁਝ ਬ੍ਰੇਕ ਹੋ ਗਿਆ। ਉਹ ਤੋਂ ਹੀ ਤੁਸੀਂ ਰੈਪੀਟੀਸ਼ਨ ਕਰ ਰਹੇ ਹੋ, ਤੁਸੀਂ ਸੈਲਫ ਕਰੈਕਸ਼ਨ ਕਰ ਰਹੇ ਹੋ, ਤੁਸੀਂ ਪੌਜ਼ ਲੈ ਰਹੇ ਹੋ, ਤੁਹਾਡੇ ਤੋਂ ਕੰਪਲੈਕਸ ਸੈਂਟੈਂਸ ਬਣ ਨਹੀਂ ਰਹੇ, ਜੇ ਬਣ ਰਹੇ ਤਾਂ ਉਹ ਗਲਤ ਆ, ਤੁਹਾਨੂੰ ਕੰਪਾਊਂਡ ਸੈਂਟੈਂਸ ਨਹੀਂ ਬਣਾਉਣੇ ਆ ਰਹੇ, ਤੁਸੀਂ ਸੈਂਟੈਂਸ ਨੂੰ ਲਿੰਕੇਜ ਨਹੀਂ ਕਰ ਰਹੇ, ਤੁਹਾਡੇ ਕਨੈਕਟਰਸ ਉਹਦੇ ਵਿੱਚ ਜ਼ਿਆਦਾ ਵਧੀਆ ਨਹੀਂ ਗਏ, ਜੇ ਹੈਗੇ ਆ ਤਾਂ ਉਹ ਸਹੀ ਜਗ੍ਹਾ 'ਤੇ ਨਹੀਂ ਯੂਜ਼ ਕੀਤੇ। ਤਾਂ ਗਾਈਜ਼ ਇਹ ਤੋਂ ਇੱਕ ਹੀ ਚੀਜ਼ ਸਾਬਿਤ ਹੁੰਦੀ ਆ ਕਿ ਯੂ ਹੈਵ ਮੈਮੋਰਾਈਜ਼ਡ ਕਿਊ ਕਾਰਡ। ਸੱਚ ਆ ਇਹ। ਇਗਜ਼ਾਮਿਨਰ ਨੂੰ ਇੱਕ ਸੈਕਿੰਡ ਦੇ ਵਿੱਚ ਪਤਾ ਲੱਗ ਗਿਆ ਕਿ ਤੁਸੀਂ ਜੋ ਹੁਣ ਤੋਂ 2 ਮਿੰਟ ਪਹਿਲਾਂ ਤੁਸੀਂ ਉਹਦੇ ਨਾਲ ਜੋ ਕਮਿਊਨੀਕੇਸ਼ਨ ਕਰੀ ਜਾਂਦੇ ਹੋ ਬੈਠੇ, ਅਤੇ 2 ਮਿੰਟ ਬਾਅਦ ਜਦੋਂ ਫੋਲੋਅਪ 'ਤੇ ਮੂਵ ਹੋਏ ਤਾਂ ਤੁਸੀਂ ਮੈਨੂੰ ਦੱਸੋ ਤੁਹਾਡਾ ਲੈਵਲ ਇਹਦੇ ਤੋਂ ਹੁਣ ਇੱਥੇ ਕਿਉਂ ਆ ਰਿਹਾ ਵਾ। ਅਤੇ ਇਗਜ਼ਾਮਿਨਰ ਨੂੰ ਜਦੋਂ ਇਹ ਚੀਜ਼ ਸ਼ੋ ਹੋਈ ਕਿ ਤੁਹਾਡਾ ਕਿਊ ਕਾਰਡ ਬਹੁਤ ਵਧੀਆ ਸੀ, ਉੱਤੇ ਪੈਰਾਮੀਟਰ 7 ਬੈਂਡ ਵਾਲੇ ਲਾ ਰਿਹਾ ਸੀਗਾ, ਤੁਸੀਂ ਫੋਲੋਅਪ 'ਚ ਜੰਪ ਕੀਤੇ, ਤੁਸੀਂ 5 ਬੈਂਡ 'ਤੇ ਆ ਗਏ। ਸੈਲਫ ਕਰੈਕਸ਼ਨ, ਪੌਜ਼ ਲੈਣਾ, ਰੈਪੀਟੀਸ਼ਨ ਕਰਨੀ, ਕਨੈਕਟਰ ਨੂੰ ਸਹੀ ਜਗ੍ਹਾ 'ਤੇ ਯੂਜ਼ ਨਾ ਕਰਨਾ, ਕੰਪਾਊਂਡ ਸੈਂਟੈਂਸ ਨਾ ਬਣ ਪਾਉਣਾ, ਕੰਪਲੈਕਸ ਸੈਂਟੈਂਸ ਨਾ ਬਣ ਪਾਉਣਾ, ਸਾਰੇ 5 ਬੈਂਡ ਦੇ ਵਿੱਚ ਆਉਂਦੇ ਆ। ਤੁਸੀਂ ਮੈਨੂੰ ਦੱਸੋ ਕਿ ਤੁਸੀਂ 7 ਬੈਂਡ ਤੋਂ 5 ਬੈਂਡ ਦੇ ਵਿੱਚ ਆ ਰਹੇ ਹੋ, ਇਹਦਾ ਮਤਲਬ ਕੀ ਆ? ਇਹਦਾ ਮਤਲਬ ਸਿਰਫ ਇੱਕ ਆ ਕਿ ਇਗਜ਼ਾਮਿਨਰ ਨੋਜ਼ ਵੈਰੀ ਵੈਲ ਦੈਟ ਯੂ ਆਰ ਅਨਨੈਚੁਰਲ ਇਨ ਯੂਅਰ ਕਿਊ ਕਾਰਡ ਐਂਡ ਨਾਓ ਯੂ ਆਰ ਨੈਚੁਰਲ। ਤੁਹਾਡੀ ਅਸਲੀ ਸਪੀਕਿੰਗ ਉਹਨੂੰ ਹੁਣ ਪਤਾ ਲੱਗੀ ਹੈ ਕਿ ਤੁਸੀਂ ਫੋਲੋਅਪ ਦੇ ਵਿੱਚ ਉਹਨੂੰ ਕੀ ਸ਼ੋ ਕਰ ਰਹੇ ਹੋ। ਅਤੇ ਸੇਮ ਗਾਈਜ਼ ਇੰਟਰੋ 'ਚ, ਇੰਟਰੋ ਵਿੱਚ ਤੁਹਾਡੇ ਪੌਜ਼ ਆ, ਤੁਸੀਂ ਉੱਥੇ ਹੈਜ਼ੀਟੇਟ ਕਰ ਰਹੇ ਹੋ, ਤੁਹਾਡੀ ਆਈ ਕੰਟੈਕਟ ਹੈ ਨਹੀਂ, ਇਹ ਸਾਰਾ ਕੁਝ ਕਿਉਂ ਹੋਇਆ ਗਾਈਜ਼? ਕਿਉਂਕਿ ਕਿਊ ਕਾਰਡ ਤੁਹਾਡਾ ਸੀਗਾ ਪ੍ਰੀ ਪਲੈਨਡ, ਤੁਸੀਂ ਸਪੀਕਿੰਗ ਲਿਆ ਆਰਟੀਫਿਸ਼ੀਅਲ ਤਰੀਕੇ ਨਾਲ, ਸਮਝ ਗਏ ਕਿ ਸਪੀਕਿੰਗ ਦਾ ਸਿਲੇਬਸ ਆ, ਬੁੱਕ ਆ, ਰੱਟੇ ਲਾ ਲਓ। ਗਾਈਜ਼ ਉਹ ਮਿਡਲ ਦਾ ਪਾਰਟ ਉਹਨਾਂ ਨੇ ਜੋ ਰੱਖਿਆ ਵਾ, ਉਹ ਮਿਡਲ ਦੇ ਪਾਰਟ ਵਿੱਚ ਤੁਸੀਂ ਆਪਦਾ ਬੈਸਟ ਦੇਤਾ, ਬਟ ਮੈਂ ਤੁਹਾਨੂੰ ਦੱਸਾਂ ਕਿ ਜਦੋਂ ਤੁਹਾਡੇ ਮਾਇੰਡ ਨੇ ਐਕਚੁਅਲ ਦੇ ਵਿੱਚ ਹੁਣ ਆਪਦੇ ਕੋਲੋਂ ਡਿਜ਼ਾਈਨਿੰਗ ਕਰਨੀ ਸੀਗੀ, ਹੁਣ ਜੋ ਪਤਾ ਲੱਗਣਾ ਸੀ ਕਿ ਕੀ ਤੁਹਾਨੂੰ ਇੰਗਲਿਸ਼ ਲੈਂਗੁਏਜ ਆਉਂਦੀ ਹੈ ਕਿ ਨਹੀਂ ਆਉਂਦੀ, ਤਾਂ ਤੁਸੀਂ ਸੋਰੀ ਇਗਜ਼ਾਮਿਨਰ ਨੂੰ ਸ਼ੋਅ ਕਰਤਾ ਕਿ ਆਈ ਐਮ ਨੋਟ ਗੁੱਡ ਐਟ ਇੰਗਲਿਸ਼। ਤੁਹਾਨੂੰ ਮੈਂ ਗ੍ਰਾਫ ਦਿਖਾਉਣ ਲੱਗਾ ਵਾਂ, ਤੁਹਾਡੇ 5.5 ਬੈਂਡ ਦਾ ਮੈਂ ਹੁਣੇ ਤੁਹਾਨੂੰ ਗ੍ਰਾਫ ਦਿਖਾਉਣ ਲੱਗਾ ਵਾਂ, ਕਿਉਂਕਿ ਤੁਹਾਡੀ ਸਕਰੀਨ 'ਤੇ ਸ਼ੋਅ ਹੋ ਗਿਆ। ਤੁਹਾਨੂੰ ਕਲੀਅਰਲੀ ਇੱਕ ਚੀਜ਼ ਪਤਾ ਲੱਗ ਗਈ ਕਿ ਤੁਹਾਡੀ ਇੰਟਰੋ ਦੀ ਫਲੂਐਂਸੀ, ਉਹਦੀ ਪਿੱਚ, ਅਤੇ ਤੁਹਾਡੀ ਜੋ ਕਿਊ ਕਾਰਡ ਆ ਉਹਦਾ ਲੈਵਲ, ਅਤੇ ਤੁਹਾਡੇ ਫੋਲੋਅਪ 'ਤੇ ਆ ਕੇ ਉਹ ਡਾਊਨ ਹੋ ਰਹੀ ਹੈ। ਗਾਈਜ਼ ਤੁਸੀਂ ਹੁਣ ਮੈਨੂੰ ਇੱਕ ਚੀਜ਼ ਇਮਾਨਦਾਰੀ ਨਾਲ ਦੱਸੋ ਕਿ ਤੁਸੀਂ ਜੋ ਕਿਊ ਕਾਰਡ ਨੂੰ 6 ਤੋਂ 7 ਵਾਰ ਰੱਟਾ ਲਾਈ ਜਾਂਦੇ ਹੋ, ਤੁਸੀਂ ਉਹਨੂੰ ਇੰਨੇ ਜ਼ਿਆਦਾ ਐਡਵਾਂਸ ਲੈਵਲ ਦਾ ਸ਼ੋਅ ਕਰੀ ਜਾਂਦੇ ਹੋ ਕਿ ਜਦੋਂ ਤੁਸੀਂ ਫੋਲੋਅਪ 'ਤੇ ਮੂਵ ਹੋ ਰਹੇ ਹੋ ਤਾਂ ਤੁਹਾਡੀ ਅਸਲੀ ਇਮੇਜ, ਤੁਹਾਡੀ ਅਸਲੀ ਸਕਿੱਲ ਉਹਦੇ ਸਾਹਮਣੇ ਆਈ ਜਾਂਦੀ ਆ। ਤੁਸੀਂ ਕਿਵੇਂ ਹੋਪ ਕਰ ਲਓਗੇ ਕਿ ਤੁਸੀਂ ਸਪੀਕਿੰਗ 'ਚੋਂ ਬੈਂਡ ਲੈਣੇ ਆ? ਹੁਣ ਤੁਸੀਂ ਮੈਨੂੰ ਦੱਸੋ, ਤੁਸੀਂ ਕਿਊ ਕਾਰਡਸ ਨੂੰ ਰੱਟੇ ਮਾਰ ਰਹੇ ਹੋ ਸਪੀਕਿੰਗ ਦੇ ਵਿੱਚ, ਸਟੂਡੈਂਟਸ ਦੇ ਅੱਜ ਕੱਲ੍ਹ ਬੈਂਡ ਘੱਟ ਰਹੇ ਆ। ਰੀਜ਼ਨ ਕੀ ਆ ਕਿ ਸਰ ਮੇਰੇ ਸਾਰੇ ਕਿਊ ਕਾਰਡ ਤਿਆਰ ਆ, ਮੈਨੂੰ ਇੱਕ ਇੱਕ ਪਲੈਨਿੰਗ ਯਾਦ ਆ, ਮੈਂ ਉਹਦੇ ਵਿੱਚ 0 ਐਰਰ ਕਰ ਰਿਹਾ ਵਾਂ। ਤਾਂ ਗਾਈਜ਼ ਮੈਂ ਤੁਹਾਨੂੰ ਅਕੋਰਡਿੰਗ ਟੂ ਗ੍ਰਾਫ ਕਹਿ ਰਿਹਾ ਕਿ ਇੱਕ ਨੈਚੁਰਲ ਸਪੀਕਿੰਗ, ਸਪੀਕਿੰਗ ਸਟਾਰਟ ਹੁੰਦੀ ਆ, ਓਕੇ ਵਟਸ ਯੂਅਰ ਨੇਮ, ਇੱਥੋਂ ਸਪੀਕਿੰਗ ਸਟਾਰਟ ਹੋ ਗਈ ਉਹਨਾਂ ਦੀ, ਜਦੋਂ ਇਹ ਕੁਸ਼ਚਨ ਪੁੱਛਿਆ ਸਪੀਕਿੰਗ ਸਟਾਰਟ, ਵੈਸੇ ਸਟਾਰਟ ਹੁੰਦੀ ਆ ਸਪੀਕਿੰਗ, ਮੇਈ ਕਮ ਇਨ ਮੈਮ ਜਾਂ ਮੇਈ ਕਮ ਇਨ ਸਰ, ਉੱਥੋਂ ਤੁਹਾਡੀ ਸਪੀਕਿੰਗ ਸਟਾਰਟ ਹੋ ਗਈ, ਉਹ ਤੁਹਾਡਾ ਸਪੀਕਿੰਗ ਦਾ ਪਹਿਲਾ ਸੈਂਟੈਂਸ ਸੀ ਜੋ ਤੁਸੀਂ ਆਪਣੇ ਮੂੰਹ 'ਚੋਂ ਬੋਲਿਆ, ਐਂਡ ਸਪੀਕਿੰਗ ਦਾ ਹੋਇਆ ਜੋ ਤੁਹਾਨੂੰ ਇਗਜ਼ਾਮਿਨਰ ਨੇ ਕਿਹਾ ਕਿ ਦੈਟਸ ਦਾ ਐਂਡ ਆਫ ਯੂਅਰ ਸਪੀਕਿੰਗ ਟੈਸਟ, ਤੁਸੀਂ ਉਹਨੂੰ ਕਿਹਾ ਓਕੇ ਥੈਂਕ ਯੂ, ਇਹ ਤੁਹਾਡਾ ਸਪੀਕ ਸੀ, ਇਹ ਤੁਹਾਡਾ ਗਾਈਜ਼ ਐਂਡ ਪੁਆਇੰਟ ਸੀਗਾ। ਸੋ ਸਟਾਰਟਿੰਗ ਤੋਂ ਐਂਡ ਦੇ ਵਿੱਚ
ਤੁਸੀਂ ਤੁਹਾਡੀ ਜੋ ਵੇਵ ਆ ਉਹ ਮੈਂ ਜੋ ਤੁਹਾਨੂੰ ਹੁਣ ਸ਼ੋਅ ਕਰਨ ਲੱਗਾ ਵਾਂ ਉਹ ਹੋਣੀ ਚਾਹੀਦੀ ਸੀ ਗਾਈਜ਼ ਇੱਦਾਂ ਤੁਹਾਨੂੰ ਸਕਰੀਨ 'ਤੇ ਸ਼ੋਅ ਹੋ ਗਈ ਉਹ ਹੋਣੀ ਚਾਹੀਦੀ ਸੀ ਇੱਦਾਂ ਇਹ ਸੀਗਾ ਤੁਹਾਡੀ ਨੈਚੁਰਲਟੀ ਤੁਸੀਂ ਪੌਜ਼ ਲੈਂਦੇ ਹੋ ਰੈਪੀਟੀਸ਼ਨ ਕਰਦੇ ਹੋ ਤੁਹਾਨੂੰ ਕੰਪਲੈਕਸ ਸੈਂਟੈਂਸ ਨਹੀਂ ਬਣਾਉਣੇ ਹੁੰਦੇ ਕੰਪਾਊਂਡ ਨਹੀਂ ਬਣਾਉਣੇ ਹੁੰਦੇ ਤਾਂ ਉਹ ਤੁਹਾਡੀ ਇੰਟਰੋ ਅਤੇ ਤੁਹਾਡੇ ਕਿਊ ਕਾਰਡ ਅਤੇ ਤੁਹਾਡੇ ਫੋਲੋਅਪ ਇਹ ਤਿੰਨਾਂ ਦੇ ਵਿੱਚ ਹੀ ਸ਼ੋਅ ਹੋਣੇ ਚਾਹੀਦੇ ਸੀਗੇ ਤਾਂ ਕਰਕੇ ਮੈਨੂੰ ਪਤਾ ਲੱਗੇ ਕਿ ਤੁਹਾਡੀ ਨੈਚੁਰਲ ਸਪੀਕਿੰਗ ਹੀ ਇੱਦਾਂ ਦੀ ਆ ਤੁਸੀਂ ਕੀ ਕਰ ਰਹੇ ਹੋ ਤੁਸੀਂ ਕਿਊ ਕਾਰਡ ਨੂੰ ਆਪਦੇ ਨੂੰ ਬਹੁਤ ਐਡਵਾਂਸ ਲੈਵਲ ਤੁਸੀਂ ਕਿਊ ਕਾਰਡ ਚੱਕ ਰਹੇ ਹੋ ਤੁਸੀਂ ਉਹਨਾਂ ਨੂੰ ਕਾਪੀ ਕਰ ਰਹੇ ਹੋ ਤੁਸੀਂ 6 ਤੋਂ 7 ਵਾਰ ਬੋਲ ਕੇ ਦੇਖ ਰਹੇ ਹੋ ਤੁਸੀਂ ਕਹਿ ਰਹੇ ਹੋ ਕਿ ਮੈਂ ਕਿਊ ਕਾਰਡ ਸਟਾਰਟ ਕਰ ਲਿਆ ਹੁਣ ਮੇਰੇ ਸਪੀਕਿੰਗ 'ਚੋਂ ਇਸ ਟਾਈਮ ਹੁਣ 6:30 ਮੇਰੇ ਪੱਕੇ ਆ ਬਟ ਗਾਈਜ਼ ਮੈਂ ਤੁਹਾਨੂੰ ਦੱਸ ਦੇਵਾਂ ਇਹ ਮੈਮੋਰਾਈਜ਼ ਚੀਜ਼ ਨੀਗੀ ਤੁਸੀਂ ਮੈਨੂੰ ਦੱਸੋ ਕਿ ਕੀ ਉੱਪਰਲਾ ਗ੍ਰਾਫ ਤੁਹਾਨੂੰ ਲੱਗਦਾ ਕਿ ਇੱਕ ਸਪੀਕਿੰਗ ਆ ਤੁਹਾਨੂੰ ਲੱਗਦਾ ਕਿ ਇਹ ਆਇਲਸ ਆ ਐਕਚੁਅਲ ਆਇਲਸ ਇਹ ਹੈਗੀ ਆ ਤੁਸੀਂ ਮੈਨੂੰ ਦੱਸੋ ਕਮੈਂਟ ਦੇ ਵਿੱਚ ਦੱਸੋ ਕਿ ਸਰ ਮੇਰੇ ਜੋ ਫੋਲੋਅਪ ਆ ਉਹਨਾਂ ਦੇ ਵਿੱਚ ਮੈਂ ਤੁਹਾਨੂੰ ਦੱਸਾਂ ਕਿ ਉਹਨਾਂ ਦਾ 5 ਬੈਂਡ ਜੋ ਡਿਸਕ੍ਰਿਪਟਰ ਹੈਗਾ ਮੈਂ ਤੁਹਾਨੂੰ ਪੜ੍ਹ ਕੇ ਸੁਣਾਉਣ ਲੱਗਾ ਗਾਈਜ਼ ਕਿਊ ਕਾਰਡ ਦੇ ਵਿੱਚ ਮੈਂ ਤੁਹਾਨੂੰ ਦੱਸਦਾ ਕਿ ਤੁਹਾਡੀ ਕੰਪਲੈਕਸਿਟੀ ਤੁਹਾਡੇ ਲੈਕਸੀਕਲ ਰੀਸੋਰਸ ਹਰ ਇੱਕ ਜਗ੍ਹਾ ਠੀਕ ਆ ਐਡਵਾਂਸ ਲੈਵਲ ਦਾ ਕਿਊ ਕਾਰਡ ਆ ਤੁਸੀਂ 7 ਬੈਂਡ ਵਾਲਾ ਕਿਊ ਕਾਰਡ ਸੁਣਾਇਆ ਐਕਚੁਅਲ 'ਚ ਤੁਹਾਡਾ ਨਹੀਂ ਸੀ ਤੁਸੀਂ ਉਹਨੂੰ ਕਿਸੇ ਚੈਨਲ ਤੋਂ ਜਾਂ ਮੇਰੇ ਚੈਨਲ ਤੋਂ ਹੀ ਤੁਸੀਂ ਦਾ ਪੰਜਾਬੀ ਟਿਊਟਰ ਤੋਂ ਕਿਊ ਕਾਰਡ ਚੱਕ ਰਹੇ ਹੋ ਉਹਨੂੰ ਫਾਈਨਲ 'ਚ ਸੁਣਾ ਰਹੇ ਹੋ ਅਤੇ ਮੈਂ ਜੋ ਕਿਊ ਕਾਰਡ ਪਾ ਰਿਹਾ ਵਾਂ ਉਹਦੇ ਵਿੱਚ ਗਾਈਜ਼ ਮੈਂ ਵਰਡ ਸੋਚ ਕੇ ਲਾਏ ਆ ਮੈਂ ਕੰਪਲੈਕਸ ਜੋ ਸਟਰਕਚਰ ਆ ਉਹ ਬਣਾਈਆਂ ਕੰਪਾਊਂਡ ਬਣਾਈਆਂ ਮੈਂ ਉਹਨਾਂ ਵਿੱਚ ਰੈਪੀਟੀਸ਼ਨ ਨਹੀਂ ਕੀਤੀ ਤੁਸੀਂ ਬੋਲ ਕੇ ਦੇਖ ਲਿਆ ਤੁਸੀਂ ਰੈਪੀਟੀਸ਼ਨ ਰੋਕ ਲਈ ਤੁਸੀਂ ਪੌਜ਼ ਰੋਕ ਲਏ 7 ਬੈਂਡ 6 ਬੈਂਡ 8 ਬੈਂਡ ਵਾਲੇ ਪੈਰਾਮੀਟਰ ਉੱਤੇ ਹੈਗੇ ਆ ਅਤੇ ਗਾਈਜ਼ ਜਦੋਂ ਤੁਸੀਂ ਫੋਲੋਅਪ ਦੇ ਵਿੱਚ ਮੂਵ ਹੋਏ ਤਾਂ ਮੈਂ ਤੁਹਾਨੂੰ ਇੱਕ 5 ਬੈਂਡ ਵਾਲਾ ਪੈਰਾਮੀਟਰ ਜਸਟ ਇੱਕ ਹੀ ਬੋਲ ਕੇ ਦੱਸੂੰਗਾ ਤੁਸੀਂ ਅੰਦਾਜ਼ਾ ਲਾ ਲਿਓ ਕਿ ਤੁਹਾਡੇ ਬੈਂਡ ਕਿਉਂ ਘਟੀ ਜਾਂਦੇ ਆ ਅੱਜ ਦੇ ਸਮੇਂ ਦੇ ਵਿੱਚ ਸੋ ਗਾਈਜ਼ 5 ਬੈਂਡ ਦਾ ਜੋ ਡਿਸਕ੍ਰਿਪਟਰ ਆ ਇੱਕ ਓਕੇ ਉਹ ਗਾਈਜ਼ ਕਹਿ ਰਿਹਾ ਪ੍ਰੋਡਿਊਸ ਬੇਸਿਕ ਸੈਂਟੈਂਸ ਫੋਰਮਸ ਵਿਦ ਰੀਜ਼ਨੇਬਲ ਐਕੂਰੇਸੀ ਕਿ ਇੱਕ ਸਟੂਡੈਂਟ ਬੇਸਿਕ ਸੈਂਟੈਂਸ ਬਣਾਉਣ ਲੱਗ ਗਿਆ ਅਤੇ ਉਹਨਾਂ ਵਿੱਚ ਐਕੂਰੇਸੀ ਵੀ ਜ਼ਿਆਦਾ ਹੈ ਨਹੀਂ ਗੀ ਯੂਜ਼ ਅ ਲਿਮਿਟਡ ਰੇਂਜ ਆਫ ਮੋਰ ਕੰਪਲੈਕਸ ਸੈਂਟੈਂਸਿਸ ਟਰਾਈ ਕਰ ਰਿਹਾ ਕਿ ਮੋਰ ਕੰਪਲੈਕਸ ਸੈਂਟੈਂਸ ਬਣਾਵਾਂ ਬਟ ਦੀਜ ਯੂਜਲੀ ਕੰਟੇਨ ਐਰਰਸ ਬਟ ਉਹਨਾਂ ਵਿੱਚ ਗਲਤੀਆਂ ਹੋ ਰਹੀਆਂ ਵਾ ਧਿਆਨ ਨਾਲ ਦੇਖਿਓ ਇਹ ਪੈਰਾਮੀਟਰ ਆ ਜੋ ਇਹ ਤੁਹਾਡੇ ਕਿਊ ਕਾਰਡ ਦੇ ਵਿੱਚ ਜਮ੍ਹਾਂ ਸਹੀ ਸੀਗਾ ਅਤੇ ਜਦੋਂ ਹੀ ਤੁਹਾਡਾ ਕਿਊ ਕਾਰਡ ਖਤਮ ਹੋਇਆ ਤੁਹਾਡੇ ਫੋਲੋਅਪ ਸ਼ੁਰੂ ਹੋਏ ਤਾਂ ਤੁਹਾਡਾ ਇਹ ਪੈਰਾਮੀਟਰ ਹੁਣੀ ਤੁਸੀਂ ਆਪਣੇ ਪੈਰਾਮੀਟਰ ਨੂੰ ਕੋਂਟਰਾਡਿਕਟ ਕਰਤਾ ਇਹਦਾ ਮਤਲਬ ਕਿ ਇਗਜ਼ਾਮੀਨਰ ਸੋਚ ਰਿਹਾ ਵਾ ਕਿ ਤੁਸੀਂ ਹੁਣ ਤੋਂ 2 ਮਿੰਟ ਪਹਿਲਾਂ ਕੰਪਲੈਕਸ ਸੈਂਟੈਂਸ ਬਣਾ ਰਹੇ ਸੀਗੇ ਕਿਊ ਕਾਰਡ ਦੇ ਵਿੱਚ ਅਤੇ ਹੁਣ ਤੋਂ 2 ਮਿੰਟ ਬਾਅਦ ਹੀ ਤੁਸੀਂ ਉਹ ਚੀਜ਼ਾਂ ਤੋਂ ਅਪੋਜ਼ਿਟ ਕਿਉਂ ਜਾਣ ਲੱਗ ਗਏ ਫੋਲੋਅਪ ਦੇ ਵਿੱਚ ਤੁਸੀਂ ਖੁਦ ਨੂੰ ਸੈਲਫ ਕਰੈਕਟ ਕਰ ਰਹੇ ਹੋ 5 ਬੈਂਡ ਦਾ ਪੈਰਾਮੀਟਰ ਸੈਲਫ ਕਰੈਕਟ ਕਰੀ ਜਾਂਦੇ ਹੋ ਤੁਸੀਂ ਰੁਕ ਰੁਕ ਕੇ ਬੋਲੀ ਜਾਂਦੇ ਹੋ ਤੁਸੀਂ ਰੈਪੀਟੀਸ਼ਨ ਕਰੀ ਜਾਂਦੇ ਹੋ ਤੁਹਾਡੇ ਤੋਂ ਸੈਂਟੈਂਸ ਬਣ ਨਹੀਂ ਰਹੇ ਤਾਂ ਇਗਜ਼ਾਮੀਨਰ ਨੂੰ ਗਾਈਜ਼ ਚੰਗੀ ਤਰ੍ਹਾਂ ਪਤਾ ਲੱਗ ਗਿਆ ਕਿ ਤੁਸੀਂ ਕਿਊ ਕਾਰਡ ਨੂੰ ਮੈਮੋਰਾਈਜ਼ ਕੀਤਾ ਸੀਗਾ ਫੋਲੋਅਪ 'ਤੇ ਤੁਹਾਡੀ ਸਹੀ ਸਕਿੱਲ ਹੁਣ ਉਹਦੇ ਸਾਹਮਣੇ ਆ ਗਈ ਅਤੇ ਮੈਂ ਤੁਹਾਨੂੰ ਕਹਾਂ ਕਿ ਫੋਲੋਅਪ ਦੇ ਵਿੱਚ ਤੁਹਾਡੇ ਕੋਲ ਕੋਈ ਸਿਲੇਬਸ ਨਹੀਂ ਗਾ ਉਹ ਤੁਹਾਡੇ ਤੋਂ ਪੁੱਛ ਰਿਹਾ ਵਾਈ ਡੂ ਯੂ ਥਿੰਕ ਸੋ ਵਾਈ ਡੂ ਯੂ ਥਿੰਕ ਦੈਟ ਓਕੇ ਦਿਸ ਇਜ਼ ਅ ਰਿਐਲਿਟੀ ਇੱਦਾਂ ਦੇ ਕੁਐਸਚਨ ਤੁਹਾਡੇ ਡਿਸਕਸ਼ਨ ਕਰ ਰਿਹਾ ਵਾ ਉਹ ਸਹੀ ਸਪੀਕਿੰਗ 2 ਮਿੰਟ ਦੇ ਵਿੱਚ ਜੱਜ ਹੋ ਜਾਂਦੀ ਹੈ ਤੁਹਾਡੇ ਇੰਟਰੋ ਅਤੇ ਫੋਲੋਅਪ ਦੇ ਵਿੱਚੋਂ ਕਿਉਂਕਿ ਅੱਜ ਕੱਲ੍ਹ ਇੱਕ ਟਰੈਂਡ ਬਣ ਗਿਆ ਕਿ ਸਰ ਮੇਰੇ ਸਾਰੇ ਕਿਊ ਕਾਰਡ ਰੈਡੀ ਆ ਐਕਚੁਅਲ 'ਚ ਉਹ ਮੈਮੋਰਾਈਜ਼ ਆ ਤੁਸੀਂ 7 ਬੈਂਡ ਦਾ ਕਿਊ ਕਾਰਡ ਬਣਾ ਕੇ ਚਲੇ ਗਏ ਬਟ ਮੈਂ ਤੁਹਾਨੂੰ ਕਹਿ ਰਿਹਾ ਕਿ ਤੁਹਾਡੇ ਇੰਟਰੋ ਅਤੇ ਫੋਲੋਅਪ 7 ਬੈਂਡ ਦੇ ਸੀਗੇ ਤੁਸੀਂ ਗਾਈਜ਼ ਰੱਟਾ ਲਾ ਰਹੇ ਹੋ ਕੁਐਸਚਨਸ ਨੂੰ ਤੁਸੀਂ ਇੱਕ ਲਿਸਟ ਬਣਾਈ ਹੋਈ ਆ ਟਿੱਕ ਕਰੀ ਜਾਂਦੇ ਮੇਰੇ ਆਹ ਸਾਰੇ ਕਿਊ ਕਾਰਡ ਹੋ ਗਏ ਜੋ ਤੁਸੀਂ ਸੋਰਸ ਫੋਲੋ ਕਰ ਰਹੇ ਹੋ ਤੁਸੀਂ ਦਾ ਪੰਜਾਬੀ ਟਿਊਟਰ ਨੂੰ ਜੇ ਫੋਲੋ ਕਰ ਰਹੇ ਹੋ ਦਾ ਪੰਜਾਬੀ ਟਿਊਟਰ ਦੇ ਵਿੱਚ ਤੁਸੀਂ ਕਿਊ ਕਾਰਡ ਰੱਟੇ ਲਾ ਲਾ ਕੇ ਫਾਈਨਲ ਦੇ ਵਿੱਚ ਬੋਲੀ ਜਾ ਰਹੇ ਹੋ ਤੁਹਾਡੇ 5.5 ਬੈਂਡ ਆਉਣਗੇ ਇੱਥੇ ਕਿਉਂ ਕਿਉਂਕਿ ਦਾ ਪੰਜਾਬੀ ਟਿਊਟਰ ਕਦੇ ਨਹੀਂ ਕਹਿੰਦਾ ਕਿ ਇਹ ਕਿਊ ਕਾਰਡ ਨੂੰ ਬਣਿਆ ਤਨਿਆ ਫਾਈਨਲ ਦੇ ਵਿੱਚ ਬੋਲਿਆ ਜਾਵੇ ਤਾਂ ਪੰਜਾਬੀ ਟਿਊਟਰ ਤੁਹਾਨੂੰ ਸਿਰਫ ਆਈਡੀਆ ਦੇ ਰਿਹਾ ਵਾ ਤੁਹਾਨੂੰ ਸਿਖਾ ਰਿਹਾ ਕਿ ਤੁਸੀਂ ਕੰਪਲੈਕਸ ਸੈਂਟੈਂਸ ਕਿਵੇਂ ਬਣਾਓ ਅਤੇ ਕੰਪਾਊਂਡ ਸੈਂਟੈਂਸ ਕਿਵੇਂ ਬਣਾਓ ਤੁਸੀਂ ਪੌਜ਼ ਕਿਵੇਂ ਨਹੀਂ ਲੈਣੇ ਤੁਸੀਂ ਸੈਲਫ ਕਰੈਕਟ ਨਾ ਕਰੋ ਕਿਉਂਕਿ ਜਦੋਂ ਮੈਂ ਕਿਊ ਕਾਰਡ ਬੋਲਦਾ ਉਹ 'ਚ ਸੈਲਫ ਕਰੈਕਸ਼ਨ ਨਹੀਂ ਹੁੰਦੀ ਮੈਂ ਤੁਹਾਨੂੰ ਸਕਿੱਲ ਸਿਖਾ ਰਿਹਾ ਵਾਂ ਤੁਸੀਂ ਕਿਊ ਕਾਰਡ ਕਾਪੀ ਕਰਕੇ ਡਿਟੋ ਉੱਥੇ ਚੇਪ ਰਹੇ ਹੋ ਅਤੇ ਮੈਂ ਤੁਹਾਨੂੰ ਦੱਸਾਂ ਅਕੋਰਡਿੰਗ ਟੂ ਗ੍ਰਾਫ ਯੂ ਆਰ ਗੈਟਿੰਗ 5.5 ਬੈਂਡ ਸਕੋਰ ਜੋ ਤੁਹਾਡੇ 'ਚੋਂ ਸਟੂਡੈਂਟ ਫੋਲੋਅਪ ਜੋ ਤੁਹਾਡੇ 'ਚੋਂ ਸਟੂਡੈਂਟ ਕਿਊ ਕਾਰਡ ਆਪਣੇ ਟਿਪਸ 'ਤੇ ਯਾਦ ਕਰੀ ਬੈਠਾ ਵਾ ਆਈ ਐਮ ਸੋਰੀ ਗਾਈਜ਼ ਮੈਂ ਤੁਹਾਨੂੰ ਡੀਮੋਟੀਵੇਟ ਨਹੀਂ ਕਰਨਾ ਚਾਹੁੰਦਾ ਮੈਂ ਤੁਹਾਨੂੰ ਜਸਟ ਇਹ ਕਿਹਾ ਕਿ ਤੁਹਾਡਾ ਕਿਊ ਕਾਰਡ ਅਤੇ 7 ਬੈਂਡ ਦੇ ਤੁਸੀਂ ਪੈਰਾਮੀਟਰ ਲਾਤੇ
ਤੇ ਤੁਹਾਡੇ ਫਾਲੋ ਅਪ ਤੇ ਇੰਟਰਵਿਊ ਵਿੱਚ ਤੁਸੀਂ 5.5 ਦੇ ਪੈਰਾਮੀਟਰ ਵੀ ਨਹੀਂ ਲਾ ਪਾਏ, ਉਹ 5 ਤੇ ਆ ਕੇ ਡਿੱਗ ਰਹੇ ਆ। ਐਗਜ਼ਾਮੀਨਰ ਇਜ਼ ਕਨਫਿਊਜ਼ਡ, ਉਹਨੂੰ ਤੁਹਾਡੀ ਸਕਿੱਲ ਹੁਣ ਪਤਾ ਨਹੀਂ ਲੱਗ ਰਹੀ, ਉਹਨੂੰ ਇੱਦਾਂ ਕਿ ਮੈਮੋਰਾਈਜ਼ਡ ਆ, ਇਹਨੂੰ ਲੈਂਗੁਏਜ ਹਜੇ ਵੀ ਡਿਵੈਲਪ ਨਹੀਂ ਹੋਈ। ਗਾਈਜ਼ 5.5 ਬੈਂਡ, ਓਕੇ। ਸੋ ਗਾਈਜ਼, ਇਹ ਵੀਡੀਓ ਦੇ ਵਿੱਚ ਮੇਰੇ ਸਮਝਾਉਣ ਦਾ ਮਤਲਬ ਇਹ ਸੀ ਕਿ ਜੇ ਜੋ ਆ ਟ੍ਰੈਂਡ ਚੱਲਿਆ ਨਾ ਅੱਜ ਕੱਲ੍ਹ ਕਿ ਕਿਊ ਕਾਰਡਸ ਨੂੰ ਰੱਟੇ ਲਾ ਕੇ ਜਾਵੜੋ, ਗਾਈਜ਼ ਇਹ ਟ੍ਰੈਂਡ ਤੁਹਾਨੂੰ 6 ਬੈਂਡ ਵੀ ਨਹੀਂ ਦਵਾ ਪਾਉਂਦਾ, ਬਹੁਤ ਘੱਟ ਚਾਂਸ ਆ। ਹਾਂ, ਕਿਹੜੇ ਬੱਚੇ ਦੇ ਆਉਂਦੇ ਆ ਜਿਹਨੇ ਕਿਊ ਕਾਰਡ ਤਿਆਰ ਕੀਤਾ, 6 ਅਤੇ 7 ਬੈਂਡ ਦੇ ਪੈਰਾਮੀਟਰ ਵਾਲਾ ਉਹ ਸੀਗਾ, ਅਤੇ ਜਿਹਦੇ ਗਾਈਜ਼ ਫੋਲੋ ਅਪ ਵੀ ਆਹ ਲੈਵਲ 'ਤੇ ਹੀ ਆ। ਦੇਖੋ, ਕਿਊ ਕਾਰਡ ਅਤੇ ਫੋਲੋ ਅਪ, ਉਹ ਸਟੂਡੈਂਟ ਜਿਹਦਾ ਕਿਊ ਕਾਰਡ ਆਹ ਵਾ, ਫੋਲੋ ਅਪ ਅਤੇ ਪੈਰਾਮੀਟਰ ਆਹ ਲਾ ਰਿਹਾ ਵਾ ਉਹ। ਸੋ ਗਾਈਜ਼ ਸੋਰੀ, ਤੁਸੀਂ ਕਿਊ ਕਾਰਡ ਦੇ ਵਿੱਚ ਕੰਪਲੈਕਸ ਸੈਂਟੈਂਸ ਬਣਾਈ ਜਾਂਦੇ ਸੀਗੇ, ਬਹੁਤ ਵਧੀਆ ਇੱਦਾਂ ਲੱਗਦਾ ਸੀ ਕਿ ਤੁਸੀਂ 7 ਬੈਂਡ ਨੂੰ ਹਿੱਟ ਕਰਨ ਵਾਲੇ ਹੋ, ਇੱਦਾਂ ਦੀ ਤੁਹਾਡੀ ਫਲੂਐਂਸੀ ਆ। ਫੋਲੋ ਅਪ ਦੇ ਵਿੱਚ ਤੁਸੀਂ ਆ ਕੇ ਸ਼ੋ ਕਰੀ ਜਾਂਦੇ ਹੋ ਕਿ ਮੈਂ ਉੱਥੇ, ਤੁਹਾਨੂੰ ਹੈਜੀਟੇਸ਼ਨ ਹੋ ਰਹੀ ਆ, ਕੋਈ ਆਈ ਕੋਂਟੈਕਟ ਨਹੀਂ, ਕੋਈ ਉੱਥੇ ਤੁਹਾਡੀ ਫਲੂਐਂਸੀ ਲੋਸਟ ਹੋ ਗਈ, ਉੱਥੇ ਤੁਹਾਡੇ ਤੋਂ ਸਟਰਕਚਰਲ ਮਿਸਟੇਕਸ ਹੋ ਰਹੀਆਂ ਵਾ। ਸੋ ਗਾਈਜ਼ ਸੋਰੀ, ਮੇਨ ਚੀਜ਼ ਇਹ ਆ ਕਿ ਕਿਊ ਕਾਰਡ ਬਹੁਤ ਬੈਸਟ ਤੁਹਾਨੂੰ ਬੈਂਡ ਨਹੀਂ ਦਵਾ ਸਕਦਾ, ਇਹਦੇ ਲਈ ਤੁਹਾਨੂੰ ਸਾਰੀ ਸਪੀਕਿੰਗ ਹੀ ਬੈਸਟ ਬਣਾਉਣੀ ਪੈਣੀ ਆ। ਇੰਟਰੋ ਤੋਂ ਸਟਾਰਟ ਹੋ ਕੇ ਫੋਲੋ ਅਪ ਤੱਕ ਤੁਹਾਡੀ ਫਲੂਐਂਸੀ ਹੋਣੀ ਚਾਹੀਦੀ ਹੈ 1। ਜੇ ਤੁਸੀਂ ਪੌਜ਼ ਇੰਟਰੋ ਵਿੱਚ ਲੈ ਰਹੇ ਹੋ ਤਾਂ ਉਹੀ ਪੌਜ਼ ਤੁਹਾਡੇ ਕਿਊ ਕਾਰਡ ਦੇ ਵਿੱਚ ਵੀ ਆਉਣਗੇ ਅਤੇ ਉਹੀ ਤੁਹਾਡੇ ਫੋਲੋ ਅਪ ਵਿੱਚ ਵੀ ਆਉਣਗੇ। ਇਹਦਾ ਮਤਲਬ ਇਹ ਨੈਚੁਰਲਟੀ ਆ। ਤੁਸੀਂ 12 ਮਿੰਟ ਮੇਰੇ ਨਾਲ ਬੋਲੇ ਅਤੇ ਤੁਹਾਡੇ ਪੌਜ਼ ਮੈਨੂੰ ਕਿਤੇ ਵੀ ਆਰਟੀਫਿਸ਼ੀਅਲ ਨਹੀਂ ਲੱਗੇ, ਉਹ ਨੈਚੁਰਲ ਆ। 12 ਮਿੰਟਾਂ ਦੇ ਵਿੱਚ ਤੁਸੀਂ ਜੋ ਪੌਜ਼ ਥਰੂ ਆਊਟ ਦਾ ਸਪੀਕਿੰਗ ਸੇਮ ਲੈ ਰਹੇ ਹੋ, ਕੰਪਲੈਕਸ ਸੈਂਟੈਂਸ, ਕੰਪਾਊਂਡ ਸੈਂਟੈਂਸ, ਸੈਲਫ, ਜੋ ਸੈਲਫ ਕਰੈਕਸ਼ਨ ਹੁੰਦੀ ਆ, ਜੋ ਰੈਪੀਟੇਸ਼ਨ ਹੁੰਦੀ ਆ, ਉਹ ਤੁਹਾਡੇ ਮੈਨੂੰ ਤਿੰਨੇ ਪਾਰਟਸ ਦੇ ਵਿੱਚ ਦੇਖਣ ਨੂੰ ਮਿਲੀ ਆ, ਤਾਂ ਮੈਨੂੰ ਪਤਾ ਲੱਗੂ ਕਿ ਤੁਸੀਂ ਕੋਈ ਚੀਜ਼ ਆਰਟੀਫਿਸ਼ੀਅਲ ਨਹੀਂ ਤਿਆਰ ਕੀਤੀ, ਤੁਹਾਡੀ ਨੈਚੁਰਲ ਸਕਿੱਲ ਹੀ ਇੱਦਾਂ ਦੀ ਆ। ਮੈਨੂੰ ਕਿਸੇ ਨੇ ਅੱਜ ਤੱਕ ਇਹ ਗੱਲ ਨਹੀਂ ਦੱਸੀ ਹੋਣੀ, ਨਾ ਹੀ ਤੁਹਾਨੂੰ ਕੋਈ ਦੱਸੂਗਾ, ਬਿਕੋਜ਼ ਹਰ ਕੋਈ ਚਾਹੁੰਦਾ ਵਾ ਕਿ ਆਲੋ ਜੀ ਕਿਊ ਕਾਰਡ ਇਹ 7 ਬੈਂਡ ਦਾ ਵਾ। ਬਟ ਗਾਈਜ਼, ਜੇ ਮੇਰੇ ਕੋਲ ਕੋਈ ਸਟੂਡੈਂਟ ਆਉਂਦਾ, ਮੈਨੂੰ ਪਤਾ ਲੱਗ ਗਿਆ ਕਿ ਇਹਦੇ ਬੈਂਡ ਨਹੀਂ ਸਪੀਕਿੰਗ ਦੇ ਵਿੱਚ ਸਿਰਫ ਇਹਦੇ 5.5 ਬੈਂਡ ਜਾਂ 5 ਬੈਂਡ ਵਾਲਾ ਸਟੂਡੈਂਟ ਆਏ, ਤਾਂ ਮੈਂ ਕਦੇ ਉਹਨੂੰ ਇੱਦਾਂ ਨਹੀਂ ਕਹਿ ਸਕਦਾ ਕਿ ਆਹ ਚਾਹ ਕਿਊ ਕਾਰਡ ਅਤੇ ਤੂੰ ਇਹ ਉੱਥੇ ਜਾ ਕੇ ਬੋਲ ਕੇ ਆਉਣਾ, ਕਿਉਂਕਿ ਮੈਨੂੰ ਪਤਾ ਕਿ ਉਹ ਚਾਹੇ ਉਹ ਬੋਲ ਵੀ ਆਵੇ ਫਿਰ ਵੀ ਉਹਦੇ 5.5 ਬੈਂਡ ਆ, ਕਿਉਂਕਿ ਗਾਈਜ਼ ਕਿਊ ਕਾਰਡ ਇਜ਼ ਪ੍ਰੀ ਪਲੈਨਡ। ਬਟ ਗਾਈਜ਼, ਫੋਲੋ ਅਪਸ ਆਰ ਨੋਟ ਪ੍ਰੀ ਪਲੈਨਡ, ਉਹ ਡਿਸਕਸ਼ਨ ਆ, ਉਹ ਤੁਹਾਡੇ ਤੋਂ ਤੁਹਾਡੇ ਹੀ ਆਂਸਰਾਂ ਦੇ ਵਿੱਚੋਂ ਕੁਐਸਚਨ ਕੱਢੀ ਜਾਂਦੇ ਆ। ਅਤੇ ਗਾਈਜ਼, ਉਹਨਾਂ ਨੂੰ ਹੁਣ ਚੰਗੀ ਤਰ੍ਹਾਂ ਪਤਾ ਲੱਗ ਗਿਆ ਕਿ ਯੂ ਆਰ ਨੋਟ ਫਲੂਐਂਟ, ਯੂ ਆਰ ਨੋਟ ਨੈਚੁਰਲ, ਯੂ ਆਰ ਮੇਕਿੰਗ ਮਿਸਟੇਕਸ ਐਂਡ ਦੈਨ ਯੂ ਆਰ ਫਿਕਸਿੰਗ ਦੈਮ। ਸੋ ਗਾਈਜ਼, ਇਹ ਮੇਰੀ ਅੱਜ ਦਾ ਕਿਊ ਕਾਰਡ ਦਾ ਮੇਨ ਮੋਟਿਵ ਸੀ। ਪਲੀਜ਼ ਆਪਣੇ ਕਿਊ ਕਾਰਡ ਰੱਟਾ ਨਾ ਲਾਓ। ਪ੍ਰੋਵਾਈਡ ਕਿਉਂ ਕੀਤੇ ਜਾਂਦੇ ਆ, ਤੁਹਾਡੇ ਟ੍ਰੇਨਰਸ, ਤੁਹਾਡੇ ਇੰਸਟੀਟਿਊਟ ਦਾ ਪੰਜਾਬੀ ਟਿਊਟਰ ਸਾਰੇ ਜਾਣੇ ਤੁਹਾਨੂੰ ਕਿਊ ਕਾਰਡ ਦਿੰਦੇ ਆ ਤਾਂ ਕਿ ਤੁਸੀਂ ਉਹਨਾਂ ਤੋਂ ਸਿੱਖ ਸਕੋ, ਤੁਸੀਂ ਆਪਣੀ ਸਕਿੱਲ ਡਿਵੈਲਪ ਕਰ ਸਕੋ। ਇੱਦਾਂ ਨਹੀਂ ਕਹਿ ਰਹੇ ਕੋਈ ਵੀ ਟ੍ਰੇਨਰ, ਕੋਈ ਵੀ ਸੈਂਟਰ ਜਾਂ ਕਿ ਦਾ ਪੰਜਾਬੀ ਟਿਊਟਰ ਕਿ ਤੁਸੀਂ ਉਹ ਕਿਊ ਕਾਰਡ ਨੂੰ ਫਾਈਨਲ ਦੇ ਵਿੱਚ ਜਾ ਕੇ ਬੋਲੋ। ਕਿਊ ਕਾਰਡ ਬਣਾਓ ਨੈਚੁਰਲ, ਖੁਦ ਬਣਾਓ। ਕੰਪਲੈਕਸ ਸੈਂਟੈਂਸ ਦੀਆਂ ਜੇ ਉਹ 'ਚ ਗਲਤੀਆਂ ਕਰਦੇ ਹੋ ਤਾਂ ਫੋਲੋ ਅਪ 'ਚ ਵੀ ਹੋਣਗੀਆਂ, ਦੋਨਾਂ 'ਚ ਤਾਂ ਹੋਈਆਂ ਵਾ ਨਾ, ਪਤਾ ਤਾਂ ਲੱਗਿਆ ਨਾ ਇਗਜ਼ਾਮੀਨਰ ਨੂੰ ਕਿ ਇਹਨੇ ਇਹ ਤਾਂ ਗਲਤੀ ਕਿਊ ਕਾਰਡ 'ਚ ਵੀ ਕੀਤੀ ਸੀਗੀ ਅਤੇ ਹੁਣ ਵੀ ਕੀਤੀ ਆ, ਇਹਦਾ ਮਤਲਬ ਇਹ ਸਾਰਾ ਕੁਝ ਆਪ ਆ, ਨੈਚੁਰਲ ਆ, ਆਪ ਆ ਇਹ ਕੀਤਾ। ਤੁਹਾਡੇ ਕੰਪਲੈਕਸ ਸੈਂਟੈਂਸ ਕਿਊ ਕਾਰਡ 'ਚ ਸਹੀ ਆ, ਫੋਲੋ ਅਪ 'ਚ ਜਾਣੀ ਕਿ ਸਹੀ ਕਰੋ, ਇਗਜ਼ਾਮੀਨਰ ਨੂੰ ਪਤਾ ਲੱਗੇ ਕਿ ਹਾਂ ਇਹ ਨੈਚੁਰਲ ਆ, ਕਿਉਂਕਿ ਇਹ ਕਿਊ ਕਾਰਡ ਦੇ ਵਿੱਚ ਵੀ ਕੰਪਲੈਕਸ ਸੈਂਟੈਂਸ ਦੇ ਸਾਰੇ ਸਹੀ ਆ। ਤੁਸੀਂ ਉਲਟ ਕੰਮ ਕਰੀ ਜਾਂਦੇ ਹੋ। ਕਈ ਸਟੂਡੈਂਟ ਇੱਦਾਂ ਦੇ ਜੋ ਫੋਲੋ ਅਪ ਦੀ ਡਿਮਾਂਡ ਵੀ ਕਰਦੇ ਆ, ਸਰ ਸਾਨੂੰ ਫੋਲੋ ਅਪ ਦੱਸੋ। ਗਾਈਜ਼, ਤੁਸੀਂ ਕਿਊ ਕਾਰਡ ਤਾਂ ਰੱਟਾ ਲਾ ਲਿਆ, ਕੀ ਹੁਣ ਤੁਸੀਂ ਫੋਲੋ ਅਪ ਵੀ ਰੱਟਾ ਲਾਉਣਾ ਚਾਹੁੰਦੇ ਹੋ? ਦੱਸੋ ਮੈਨੂੰ, ਤੁਹਾਡੀ ਸਪੀਕਿੰਗ ਤੁਸੀਂ ਹੋਰ ਟਰੈਕ 'ਤੇ ਲਈ ਜਾਂਦੇ ਹੋ ਆਇਲਸ ਨੂੰ, ਤੁਸੀਂ ਖੁਦ ਜ਼ਿੰਮੇਵਾਰ ਹੋ ਸਪੀਕਿੰਗ ਦੇ ਵਿੱਚੋਂ 5.5 ਦੇ। ਮੈਂ ਤੁਹਾਨੂੰ ਡਿਸਕ੍ਰਿਪਟਰ ਸ਼ੇਅਰ ਕਰ ਦੂੰਗਾ, ਮੈਨੂੰ ਮੈਸੇਜ ਕਰ ਦਿਓ। ਬਟ ਮੇਰਾ ਮੇਨ ਮੋਟਿਵ ਇਹ ਸੀ, ਕਿਊ ਕਾਰਡ ਤੁਸੀਂ 8 ਬੈਂਡ ਦਾ ਸੁਣਾਈ ਜਾਂਦੇ ਹੋ ਕਿਊ ਕਾਰਡ ਉਹਨੂੰ ਇਗਜ਼ਾਮੀਨਰ ਨੂੰ, ਅਤੇ ਤੁਸੀਂ ਫੋਲੋ ਅਪ ਅਤੇ ਇੰਟਰੋ 5 ਬੈਂਡ ਦੇ ਸੁਣਾਈ ਜਾਂਦੇ ਹੋ ਆਪਣੇ ਇਗਜ਼ਾਮੀਨਰ ਨੂੰ। ਗਾਈਜ਼, ਥਰੂ ਆਊਟ ਦਾ ਸਪੀਕਿੰਗ ਸਾਰੇ ਪੈਰਾਮੀਟਰ ਸੇਮ ਰੱਖੋ ਆਪਦੇ, ਜਿਵੇਂ ਪੌਜ਼ ਇੰਟਰੋ 'ਚ ਲੈਂਦੇ ਹੋ, ਜਿਵੇਂ ਪੌਜ਼ ਫੋਲੋ ਅਪ 'ਚ ਲੈਂਦੇ ਹੋ, ਉਵੇਂ ਹੀ ਪੌਜ਼ ਹੁਣ ਫਿਰ ਕਿਊ ਕਾਰਡ 'ਚ ਲਓ, ਉਹਦੇ ਵਿੱਚ ਕਾਹਤੋਂ ਸ਼ੋ ਕਰ ਦਿਓ ਕਿ ਅਸੀਂ ਤਿਆਰ ਕੀਤਾ ਪਹਿਲਾਂ। ਓਕੇ, ਸੋ ਗਾਈਜ਼, ਵੀਡੀਓ ਬਹੁਤ ਲੰਮੀ ਹੋ ਗਈ, ਤੁਹਾਡੇ ਕੋਲ ਇੰਨਾ ਟਾਈਮ ਨਹੀਂ ਹੋਣਾ ਮੇਰੀ ਵੀਡੀਓ ਦੇਖਣ ਦੇ ਲਈ। ਸੋ ਗਾਈਜ਼, ਮੈਨੂੰ ਹੋਪ ਆ ਕਿ ਤੁਸੀਂ ਮੈਨੂੰ ਸਪੋਰਟ ਕਰੋਗੇ। ਸੋ ਇਹ ਗਾਈਜ਼ ਆਪਣੇ ਮਾਇੰਡ 'ਚ ਗੱਲ ਰੱਖ ਲਓ, ਐਂਡ ਇਹ ਲਾਸਟ ਗੱਲ ਰਹਿ ਗਈ, ਆਮ ਸੋਰੀ, ਮੈਂ ਨਹੀਂ ਚਾਹੁੰਦਾ ਵੀਡੀਓ ਬਹੁਤ ਜ਼ਿਆਦਾ ਵੱਡੀ ਹੋਵੇ। ਅਗਲੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸੂਗਾ ਕਿ ਕਿਹੜੇ ਸੋਰਸ ਆ ਜਿਨ੍ਹਾਂ ਦੀ ਹੈਲਪ ਨਾਲ ਤੁਸੀਂ ਆਪਣੀ ਸਪੀਕਿੰਗ ਨੂੰ ਇੰਪਰੂਵ ਕਰ ਸਕਦੇ ਹੋ, ਸਾਰੀ ਸਪੀਕਿੰਗ ਨੂੰ ਤੁਸੀਂ ਇੰਪਰੂਵ ਕਰ ਸਕਦੇ ਹੋ।
ए टू जैड, इंट्रो भी सेम होजू तुहाडी, क्यू कार्ड भी सेम होगा, तो फॉलोअप भी गई सेम होंगे, सारी स्पीकिंग दे वैसे तुहाडी फ्लूएंसी, तुहाडी रेपीटिशन, तुहाडी सेल्फ करैक्शन, तुहाडे कंपाउंड कंपलैक्सन टेंस हैजीटेशन सारा कुछ सेम होगा। उदो तुसी कहोगे कि नाउ यू आर एबल टू गैट 6.5 और ईवन 7 बैंड स्कोर। ओके गाइस, सो मिलते नैक्सट वीडियो के बहुत मेन चीज़ सी अच्छ जो मैं दसना चाहता सी। सो ओके गाइस, बाय।